हाल ही में 27 जनवरी को कनाडा से चाइना होते हुए भारत आई एक महिला को खांसी व जुकाम व गले में आई खारिश के चलते मामला ध्यान में आने के बाद सिविल प्रशासन ने महिला को अंडर ऑब्जर्वेशन में रखा है, जिसके बाद खबर आग की तरह फैल गई। वहीं सिविल सर्जन ने कहा कि जांच के दौरान उन्हें शक हुआ था कि लेकिन अब स्थिति में सुधार हो रहा है, जबकि सिविल सर्जन होशियारपुर ने इस बात की पुष्टि की है कि ऐसे किसी वायरस से इनकार किया है। फिलहाल औरत को अंडर ऑब्जर्वेशन 72 घंटों के लिए रखा जाएगा। ਉਹ ਇੱਕ ਲੇਡੀ ਆਈ ਸੀ ਕੈਨੇਡਾ ਤੋਂ। ਉਹਨਾਂ ਦੇ 7 ਆਵਰਸ ਦੀ ਸ਼ੰਘਾਈ ਜਿਹੜੀ ਹੈ 에ਅਰਪੋਰਟ 'ਤੇ ਸਟੇ ਹੈਗੀ ਸੀ, ਅਤੇ ਲੇਕਿਨ ਉਹਨਾਂ ਨੂੰ ਕਾਮਨ ਕੋਲਡ ਹੀ ਹੈ ਮੋਸਟ ਲਾਈਕਲੀ। ਉਹ ਆਪਣੇ ਹੋਮ ਬੇਸਡ ਕੇਅਰ ਲੈ ਰਹੇ ਨੇ ਔਰ ਜਿਹੜਾ ਹੈਗਾ 90% ਉਹ ਪੇਸ਼ੈਂਟ ਠੀਕ ਹੋ ਗਿਆ ਹੋਇਆ। ਅਤੇ ਇਸ ਤਰ੍ਹਾਂ ਦੀ ਕੋਰੋਨਾ ਵਾਇਰਸ ਦੀ ਕੋਈ ਇੱਦਾਂ ਦੀ ਸ਼ਿਕਾਇਤ ਨਹੀਂ ਲੱਗਦੀ, ਕਿਉਂਕਿ ਇਹਦੇ 'ਚ ਕਾਫੀ ਕੋਰੋਨਾ ਵਾਇਰਸ ਦੇ ਵਿੱਚ ਕਾਫੀ ਸੀਵੀਅਰ ਹਾਈ ਗ੍ਰੇਡ ਫੀਵਰ ਔਰ ਚੈਸਟ ਸਿੰਪਟਮ ਹੁੰਦੇ ਆ, ਨਮੂਨੀਆ ਟਾਈਪ ਸਿੰਪਟਮ ਹੁੰਦੇ ਆ, ਉਹਦੇ ਜਿਹੜੇ ਉਹਦੇ 'ਚ ਨਹੀਂ ਹੈਗੇ। ਔਰ ਅਸੀਂ ਫਿਰ ਵੀ ਉਹਨਾਂ ਦੀ ਹੋਮ ਬੇਸਡ ਕੇਅਰ ਆਬਜ਼ਰਵੇਸ਼ਨ ਕਰ ਰਹੇ ਹਾਂ ਔਰ ਅਸੀਂ 28 ਡੇਜ਼ ਤੱਕ ਉਹਦੀ ਆਬਜ਼ਰਵੇਸ਼ਨ ਅੰਡਰ ਆਬਜ਼ਰਵੇਸ਼ਨ ਰੱਖਾਂਗੇ। ਅਤੇ ਸਟੇਟ 'ਤੇ ਵੀ ਅਸੀਂ ਇਨਫੋਰਮ ਜਿਹੜਾ ਹੈਗਾ ਡੇਲੀ ਬੇਸਿਸ 'ਤੇ ਕਰ ਰਹੇ ਹਾਂ। ਸਟੇਟਸ ਕੀ ਸਰ, ਕੀ ਇਹ ਕਾਮਨ ਕੋਲਡ ਦਾ ਸਿੰਪਟਮ ਸੀਗੇ, ਸਿੰਪਲੀ ਇਹਨਾਂ ਨੂੰ ਸਿੰਪਟੋਮੈਟਿਕ ਟ੍ਰੀਟਮੈਂਟ ਦੇ ਨਾਲ ਠੀਕ ਹੋ ਗਏ ਨੇ। ਇਸ ਵੇਲੇ ਪ੍ਰੈਜ਼ੈਂਟ ਸਟੇਟਸ ਕੀ ਹੈਗਾ? ਬਿਲਕੁਲ ਠੀਕ ਨੇ, ਕਾਫੀ ਠੀਕ ਨੇ, 90% ਠੀਕ ਨੇ।